ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਇੱਕ ਵਲੌਗ ਅੱਜ ਬਣਾਉਣ ਲੱਗੇ ਹਾਂ, ਬੜਾ ਨੋਸਟੈਲਜੀਆ ਫੀਲ ਕਰ ਰਹੇ ਹਾਂ। ਅੱਜ ਅਸੀਂ ਸੰਡੇ ਦਾ ਦਿਨ ਹੈ ਔਰ ਅਸੀਂ ਸਟੂਡੀਓ ਆਏ ਹੋਏ ਹਾਂ, ਮੈਂ ਵੀ, ਪੰਕਜ ਵੀ ਅਤੇ ਕੁਛ ਵੀ। ਔਰ ਇੱਥੇ ਅੱਜ ਅਸੀਂ ਸਾਡੇ ਜੋ ਜਦੋਂ ਦਿੱਲੀ ਤੋਂ ਸਟੂਡੀਓ ਵਾਈਂਡ ਅਪ ਕੀਤਾ ਅਤੇ ਇੱਥੇ ਅਸੀਂ ਸਾਰਾ ਸਮਾਨ ਲੈ ਕੇ ਆਏ ਅਤੇ ਉਹ ਪੇਟੀਆਂ 'ਚ ਬੰਦ ਸੀਗਾ, ਅਤੇ ਅੱਜ ਅਸੀਂ ਉਹ ਸਮਾਨ ਖੋਲ੍ਹ ਰਹੇ ਹਾਂ ਅਤੇ ਉਸ 'ਚ ਬਹੁਤ ਕਮਾਲ ਕਮਾਲ ਦੀਆਂ ਸਾਨੂੰ ਚੀਜ਼ਾਂ ਮਿਲ ਰਹੀਆਂ। ਸੋ ਲੈਟ ਸੀ, ਤੁਹਾਨੂੰ ਦਿਖਾਉਂਦੇ ਹਾਂ ਕੀ ਸਾਨੂੰ ਉਸ 'ਚ ਲੱਭ ਰਿਹਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਆਹ ਗ੍ਰਾਮੋਫੋਨ। ਇਹ ਗ੍ਰਾਮੋਫੋਨ ਅਸੀਂ ਉੱਥੇ ਸਾਡੇ ਪਿਆ ਸੀ ਉੱਥੇ, ਅਤੇ ਅੱਜ ਡੱਬੇ 'ਚੋਂ ਨਿਕਲਿਆ ਅਤੇ ਇਹ ਚੱਲਦਾ ਹੈ। ਇਹ ਸਾਡੇ ਕੁਛ ਜੀ ਨੇ ਡਿਸਕਵਰ ਕੀਤਾ ਕਿ ਇਹ ਆਹ ਦੇਖੋ ਆਹ ਚੱਲ ਕੋਈ ਡਾਂਸ ਕਰ। ਇਹਦੀ ਹੁਣ ਸਪੀਡ ਤੇਜ਼ ਚੱਲ ਰਹੀ ਹੈ, ਸਪੀਡ ਠੀਕ ਕਰੀਏ ਜੀ। ਆ ਦੇਖੋ ਕੁਛ ਕਲਾਸੀਕਲ ਕੁਛ ਚੱਲ ਰਿਹਾ। ਇਹਨੂੰ ਹਰ ਵਾਰੀ ਇੱਦਾਂ ਚਾਬੀ ਭਰਨੀ ਪੈਂਦੀ ਹੈ। ਸੋ ਇਹ ਹੈ ਜੀ ਗ੍ਰਾਮੋਫੋਨ। ਤੁਸੀਂ ਅਕਸਰ ਸ਼ੋਪੀਸ ਦੇਖੇ ਹੋਣੇ ਆ, ਚੱਲਦਾ ਨਹੀਂ ਮੈਨੂੰ ਲੱਗਦਾ, ਬਹੁਤ ਘੱਟ ਲੋਕਾਂ ਨੇ ਦੇਖਿਆ ਹੋਣਾ ਅੱਜ ਦੀ ਜਨਰੇਸ਼ਨ ਦੇ। ਅਤੇ ਹੁਣ ਇਹਦੀ ਜਿੱਦਾਂ ਜਿੱਦਾਂ ਚਾਬੀ ਘੱਟ ਗਈ ਚੱਲ ਬਸ ਕਰ ਦੇ। ਉਹ ਆ ਇੱਕ ਪੇਟੀ ਖੋਲ੍ਹ ਕੇ ਬੈਠਾ ਉਸਤਾਦ ਸਾਡਾ। ਇਹ ਓਏ ਇਹ ਕੀ ਮਿਲਿਆ? ਇਹ ਦੇਖੋ ਉਹ ਤੇਰੀ ਇਹ ਮੇਰੇ ਰਿਸੈਪਸ਼ਨ ਦੀ ਵੀਡੀਓ ਕੈਸੇਟ ਹੈ, ਵਿਆਹ ਦੇ ਰਿਸੈਪਸ਼ਨ ਦੀ। ਤੂੰ ਕਿਉਂ ਹੱਸ ਰਿਹਾ ਓਏ? ਇੱਧਰ ਦੇਖ, ਹੈਂ ਹੱਸ ਕੇ ਦਿਖਾ, ਹੱਸ ਕੇ ਆਣਾ ਹੋ ਗਿਆ। ਆਹ ਦੇਖੋ ਜੀ ਆਹ ਵੀਡੀਓ ਕੈਸਟਾਂ ਅਤੇ ਪਤਾ ਨਹੀਂ ਕੀ ਕੁਛ ਫਿਲਮਾਂ ਦੀਆਂ ਅਤੇ ਸੀਡੀਆਂ ਅਤੇ ਰਿਕਾਰਡਿੰਗ 'ਚ ਨਾ ਜਨਰੇਸ਼ਨ ਜਦੋਂ ਚੇਂਜ ਹੋਈ, ਪਹਿਲਾਂ ਸਕੂਲ 'ਤੇ ਰਿਕਾਰਡਿੰਗ ਹੁੰਦੀ ਸੀ, ਉਸ ਤੋਂ ਬਾਅਦ ਜਿਹੜਾ ਜ਼ਮਾਨਾ ਹੈ ਉਹ ਸੈਮੀ ਡਿਜੀਟਲ ਹੋਇਆ, ਅਤੇ ਸੈਮੀ ਡਿਜੀਟਲ 'ਚ ਇੱਕ ਫੋਰਮੈਟ ਆਇਆ ਜਿਹਨੂੰ ਆਪਾਂ ADAT ਕਹਿੰਦੇ ਸੀ, ਕਹਿੰਦੇ ਹਾਂ ਸਟਿਲ, ਮਤਲਬ ਮੈਂ ਤੁਹਾਨੂੰ ਦਿਖਾਉਂਦਾ ADATs ਕਿੱਦਾਂ ਦੀਆਂ ਹੁੰਦੀਆਂ। ADATs ਦੀ ਮੈਂ ਗੱਲ ਕੀਤੀ ਸੀ, ਆਹ ਦੇਖੋ ਆਹ ADATs ਪਈਆਂ ਪੁਰਾਣੀਆਂ ਸਾਰੀਆਂ, ਇਹਦੇ 'ਤੇ ਰਿਕਾਰਡਿੰਗ ਹੋਈਆਂ ਹੋਈਆਂ, ਜਿੱਦਾਂ ਕਿ ਆਹ ਦੇਖੋ ਬੁੱਗਾ ਸਾਹਿਬ ਦੀ ਇੱਕ ਟੇਪ, ਆਹ ਕਮਲਜੀਤ ਨੀਰੂ, ਜਸਵਿੰਦਰ ਬਰਾੜ, ਧਰਮਪ੍ਰੀਤ, ਦੀਪਕ ਢਿੱਲੋਂ, ਇਹ ਸਾਰੇ ਉਹ ਆਰਟਿਸਟ ਨੇ ਜੋ ਮੈਂ ਰਿਕਾਰਡ ਕੀਤੇ ਹੈ ਜੀ, ਕੁਲਦੀਪ ਰਸੀਲਾ, ਹਰਮਨਦੀਪ। ਸੋ ਇਹ ਇਹਨੂੰ ADATs ਕਹਿੰਦੇ ਸੀ, ਇਹ ਵੀਡੀਓ ਟੇਪ ਦੀ ਤਰ੍ਹਾਂ ਹੁੰਦੀ ਹੈ। ਔਰ ਇਹਦੇ ਉੱਪਰ ਮਤਲਬ ਨੋਟ ਐਗਜੈਕਟਲੀ ਵੀਡੀਓ ਟੇਪ, ਇਹਦਾ ਫੋਰਮੈਟ ਅਲੱਗ ਹੁੰਦਾ ਸੀ, ਦਿਸਦੀ ਵੀਡੀਓ ਟੇਪ ਦੀ ਤਰ੍ਹਾਂ ਸੀ, ਅਤੇ ਇਹਦੇ ਉੱਪਰ ਅਸੀਂ ਮਤਲਬ ਇਹ ਸੈਮੀ ਡਿਜੀਟਲ ਫੋਰਮੈਟ ਸੀਗਾ। ਮੈਂ ਖੋਲ੍ਹ ਕੇ ਤੁਹਾਨੂੰ ਟੇਪ ਦਿਖਾਉਂਦਾ ਇੱਕ। ਹਾਂ ਜੀ ਦੇਖੋ ਇਹ ਐਮਪੈਕਸ ਕੰਪਨੀ ਦੀ ਵੀ ਆਇਆ ਕਰਦੀ ਸੀ। ਸਾਬਰਕੋਟੀ ਭਾਅ ਜੀ, ਸਾਬਰਕੋਟੀ ਭਾਅ ਜੀ ਦੀ ਜਦੋਂ ਰਿਕਾਰਡਿੰਗ ਕੀਤੀ ਸੀ, ਅਤੇ ਇਹ ਯੂਜ਼ ਹੁੰਦੀ ਸੀ ਮਲਟੀ ਟਰੈਕ ਦੇ ਵਿੱਚ, ਜਿੱਦਾਂ ਮਲਟੀ ਟਰੈਕ ਰਿਕਾਰਡਿੰਗ ਹੁੰਦੀ ਹੈ ਉਹਦੇ ਵਿੱਚ ਯੂਜ਼ ਹੁੰਦੀ ਸੀ। ਅਤੇ ਸਾਡੇ ਕੋਲ ਤਿੰਨ ਮਸ਼ੀਨ ਸੀਗੀਆਂ ਇਹਦੀਆਂ, ਜਿਹਨੂੰ ਅਸੀਂ ਸਿੰਕ ਕਰਕੇ ਆਪਸ 'ਚ ਅਤੇ 24 ਟਰੈਕਸ ਬਣਾ ਕੇ ਇਹਨੂੰ ਯੂਜ਼ ਕਰਿਆ ਕਰਦੇ ਸੀ। ਇਸ ਤੋਂ ਬਾਅਦ ਜ਼ਮਾਨਾ ਆਇਆ ਜੀ CDs ਦਾ। ਆਹ ਦੇਖੋ ਆਹ ਸਾਰੀਆਂ CDs, ਘੱਟੋ ਘੱਟ ਲੱਖ CD ਪਈ ਹੋਣੀ ਹੈ ਸਾਡੇ ਕੋਲ। ਇਹਦੇ ਵਿੱਚ ਵੀ ਅਨਮਿਕਸ ਟਰੈਕਸ, ਮਾਕਮਿਕਸ, ਮਾਸਟਰਸ, ਸੋ ਮੱਚ। ਅਤੇ ਆਹ ਦੇਖੋ ਇਹ ਮਾਈਕਰੋਫੋਨਸ ਨੇ ਅਲੱਗ ਅਲੱਗ ਕੰਪਨੀਜ਼ ਦੇ, ਇਹ ਸਸਤੇ ਵਾਲੇ ਹੈ, ਮਹਿੰਗੇ ਵਾਲੇ ਅਸੀਂ ਲਪੋ ਕੇ ਰੱਖੇ ਹੋਏ ਆ, ਠੀਕ ਹੈ। ਸੋ CDs ਦਾ ਜ਼ਮਾਨਾ ਆਇਆ, ਫਿਰ CDs ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅੱਜ ਕੱਲ੍ਹ ਹੁਣ ਕੰਪਿਊਟਰ ਦਾ ਜ਼ਮਾਨਾ ਆ ਚੁੱਕਿਆ ਔਰ ਪੈਨ ਡਰਾਈਵਸ ਆ ਗਈਆਂ ਉਸ ਤੋਂ ਬਾਅਦ। ਸੋ ਹੁਣ ਤਾਂ ਫੋਰਮੈਟ ਹੋਰ ਵੀ ਚੇਂਜ ਹੋ ਗਿਆ, ਹੁਣ ਤਾਂ ਈਮੇਲ 'ਤੇ ਹੀ ਸਾਰੇ ਕੰਮ ਹੋ ਜਾਂਦੇ ਆ। ਸੋ
ਇਹ ਸਾਰਾ ਕੁਝ ਦੇਖ ਕੇ ਬੜਾ ਮੈਨੂੰ ਮਤਲਬ ਇੱਕ ਨੋਸਟੈਲਜੀਆ ਹੋ ਗਿਆ, ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਵਾਪਸ ਉੱਥੇ ਆ ਗਏ ਆ, ਦੇਖੋ ਯਾਰੀ ਲੈ ਬੈਠੀ ਸੁਖਬੀਰ ਰਾਣਾ ਜੀ ਦੀ ਐਲਬਮ ਜਿਹੜੀ ਡੈਡ ਨੇ ਕੀਤੀ ਸੀ ਉਹਦੀ ਸੀਡੀ ਦਾ ਕਵਰ ਹੈ। ਆ ਇੱਕ ਐਲਬਮ ਮੈਂ ਕੀਤੀ ਸੀ ਮਨਪ੍ਰੀਤ ਖੇਲ ਏਂਜਲ ਰਿਕਾਰਡਸ, ਆ ਬੋਪਾ ਰਾਏ ਸਾਹਿਬ ਏਂਜਲ ਰਿਕਾਰਡ ਛਾਈ ਹੋਈ ਆ ਦੇਖ ਲਓ। ਲਓ ਜੀ ਜੈਲੀ ਦੀ ਐਲਬਮ ਤੈਨੂੰ ਸੋਹਣੀ ਹੈ ਬੁਲਾਉਂਦੇ ਜਾਣ ਜਾਣ, ਜੋ ਅੱਜ ਵੀ ਹੁਣ ਤੱਕ ਹਿੱਟ ਗਾਣਾ ਹੈ ਔਰ ਟ੍ਰੈਂਡਿੰਗ 'ਚ ਹੈ ਇੰਸਟਾਗ੍ਰਾਮ ਦੀ ਰੀਲਸ ਦੇ ਉੱਪਰ। ਇਹ ਉਸ ਐਲਬਮ ਦਾ ਸੀ ਡੀ ਕਵਰ ਹੈ ਜਦੋਂ ਇਹ ਰਿਲੀਜ਼ ਹੋਈ ਸੀ। ਸੋ ਇੱਦਾਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਅੱਜ ਲੱਭੀਆਂ ਪੁਰਾਣੀਆਂ। ਆਹ ਦੇਖੋ ਆਹ ਵੀਡੀਓ ਕੈਸੈਟਸ, ਹੁਣ ਦੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਵੀ ਵੀ ਸੀ ਆਰ ਕਿਹਨੂੰ ਕਹਿੰਦੇ ਸੀ। ਇਹ ਸਾਰੀਆਂ ਵੀਡੀਓ ਕੈਸਟਾਂ ਨੇ। ਉਹ ਜੀ ਹੁਣ ਪੰਕਜ ਜੀ ਨੇ ਇੱਕ ਪੇਟੀ ਖੋਲ੍ਹੀ ਹੈ, ਇਹ 'ਚ ਪੇਟੀ 'ਚ ਅਵਾਰਡ ਪਏ ਹੋਏ ਸਾਰੇ ਸਾਡੇ ਸੋਵੀਨੀਅਰਸ, ਅਤੇ ਕੁਛ ਮੈਨੂੰ ਜੋ ਮਿਲੇ ਹੋਏ ਹੈ ਜਾਂ ਡੈਡ ਨੂੰ ਮਿਲੇ ਹੋਏ ਹੈ, ਸਾਰੇ ਉੱਥੇ ਸਟੂਡੀਓ 'ਚ ਲੱਗੇ ਹੋਏ ਸੀ। ਹੁਣ ਇੱਥੇ ਨਵੇਂ ਸਟੂਡੀਓ 'ਚ ਲਗਾਵਾਂਗੇ, ਦੇਖਦੇ ਹਾਂ ਜਗ੍ਹਾ ਕਿੱਥੇ ਨਿਕਲਦੀ ਹੈ। ਲਓ ਜੀ ਇਹ ਮੈਨੂੰ ਇੱਕ ਅਵਾਰਡ ਮਿਲਿਆ ਸੀ ਜੀ, ਪੰਜਾਬ ਰਤਨ ਅਵਾਰਡ, ਬਹੁਤ ਵੱਡਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਦਿੱਤਾ ਸੀ ਜਦੋਂ CM ਸੀਗੇ। ਸੋ ਇਹ ਦੈਨਿਕ ਭਾਸਕਰ ਵਾਲਿਆਂ ਨੇ ਕਰਵਾਇਆ ਸੀ। ਥੈਂਕ ਯੂ ਸੋ ਮੱਚ, ਸ਼ੁਕਰੀਆ ਪੰਕਜ ਜੀ ਆਪਕਾ ਬਹੁਤ ਬਹੁਤ। ਅਤੇ ਇਹਨੂੰ ਇੱਥੇ ਰੱਖੋ ਰੱਖੋ ਇਹਨੂੰ ਇੱਥੇ ਰੱਖੋ, ਅੱਜ ਤੇਰਾ ਡਾਂਸ ਦੇਖਣਾ ਹੈ ਸੁਨੀਲ, ਸਾਰੀ ਦੁਨੀਆ ਦੇਖੇਗੀ। ਆਉਂਦਾ ਡਾਂਸ ਕਰਨਾ ਕਿ ਨਹੀਂ ਤੈਨੂੰ? ਡਾਂਸ ਕਰਨਾ ਹੈ, ਜਮ ਕੇ ਨੱਚਣਾ ਨਹੀਂ। ਜਮ ਕੇ ਨੱਚਣਾ ਨਹੀਂ, ਜਮ ਕੇ ਨੱਚਣਾ। ਯੂਪੀ ਦੇ ਫੋਕ 'ਤੇ ਡਾਂਸ ਕਰਨਾ ਦੇਖੋ। ਲਓ ਜੀ ਇੱਕ ਹੋਰ ਪੁਰਸਕਾਰ ਖੋਲ੍ਹਦੇ ਹੋਏ ਪੰਕਜ ਜੀ, ਇਹ ਕੁਛ ਡੈਡ ਨੂੰ ਆਨਰ ਕੀਤਾ ਸੀ ਕਿਸੇ ਨੇ, ਅਤੇ ਉਹਨਾਂ ਦੇ ਬਾਰੇ ਕੁਛ ਅੱਛਾ ਲਿਖਿਆ ਹੋਇਆ। ਸੋ ਇਸੇ ਤਰੀਕੇ ਨਾਲ ਇਹ ਹੋਰ ਬਹੁਤ ਸਾਰੇ ਨੇ। ਆਹ ਦੇਖੋ ਆ ਪੇਟੀ ਭਰੀ ਪਈ ਹੈ, ਇੱਦਾਂ ਦੀਆਂ ਇੱਕ ਦੋ ਪੇਟੀਆਂ ਹੋਰ ਪਈਆਂ ਸਾਡੇ ਕੋਲ, ਜਿਹਦੇ ਵਿੱਚ ਇਹ ਸਾਰੇ ਸਾਡੇ ਮੋਮੈਂਟੋਸ। ਅਤੇ ਕਿੰਨੀਆਂ ਪਈਆਂ? ਤਿੰਨ ਚਾਰ ਪੇਟੀਆਂ ਪੜੀਆਂ ਉੱਪਰ, ਤਿੰਨ ਚਾਰ ਪੇਟੀਆਂ ਉੱਪਰ ਪੜੀਆਂ ਵੀ। ਉਹਦੇ ਵਿੱਚ ਮੋਮੈਂਟੋਸ ਨੇ, ਸ਼ੀਲਡਸ ਨੇ, ਜੋ ਜੋ ਕਿਤੇ ਓਨਰ ਹੋਇਆ। ਸੋ ਥੈਂਕ ਯੂ ਸੋ ਮਚ, ਥੈਂਕ ਯੂ, ਥੈਂਕ ਯੂ ਗੈਸਟ ਆਫ ਓਨਰ। ਇਹ ਕਿੱਥੇ ਗਏ ਸੀ? ਗੁਰੂ ਨਾਨਕ ਨੈਸ਼ਨਲ ਕੋਲਜ। ਸੋ ਇਹ ਹੈ ਜੀ ਸਾਡਾ ਸਰਮਾਇਆ, ਸਾਡਾ ਤੁਹਾਡਾ ਸਾਰਿਆਂ ਦਾ ਪਿਆਰ ਹੈ। ਸੋ ਆਨੰਦ ਲੈ ਰਹੇ ਹਾਂ ਜੀ, ਸਾਡਾ ਪੁਰਾਣਾ ਸਮਾਨ ਸਾਰਾ ਖੋਲ੍ਹਿਆ। ਗਾਈਜ਼ ਕਿੰਨੀਆਂ ਜਨਰੇਸ਼ਨਾਂ ਦੇਖ ਲਈਆਂ, ਕਿੰਨਾ ਮੀਡੀਆ ਚੇਂਜ ਹੁੰਦਾ ਦੇਖ ਲਿਆ ਮਿਊਜ਼ਿਕ ਦਾ। ਸਕੂਲ ਤੋਂ ਏਡੈਟਸ ਤੋਂ CDs, CDs ਤੋਂ ਪੈਨ ਡਰਾਈਵਸ, ਦੈਨ ਐਵਰੀਥਿੰਗ ਡਿਜੀਟਲ। ਬਟ ਇੱਕ ਚੀਜ਼ ਜੋ ਨਹੀਂ ਬਦਲੀ ਉਹ ਹੈ ਸੰਗੀਤ ਔਰ ਸੰਗੀਤ ਦਾ ਅਸਰ। ਸੋ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਅੱਜ ਅੱਛਾ ਲੱਗਿਆ ਹੋਏਗਾ ਇਹ ਵਲੌਗ ਦੇਖ ਕੇ। ਜੇ ਅੱਛਾ ਲੱਗਿਆ ਤਾਂ ਕੋਮੈਂਟ ਕਰਕੇ ਜ਼ਰੂਰ ਦੱਸਿਓ, ਔਰ ਆਪਣੇ ਤੁਸੀਂ ਫਰੈਂਡਸ ਨਾਲ ਵੀ ਇਹ ਵਲੌਗ ਸ਼ੇਅਰ ਕਰ ਸਕਦੇ ਹੋ। ਥੈਂਕ ਯੂ ਸੋ ਮੱਚ।